ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਸੋਇਆ ਚਿੱਲੀ, ਜਿਹਦੇ ਲਈ ਪੈਨ ਦੇ ਵਿੱਚ ਪਹਿਲਾਂ ਹੀ ਗਰਮ ਪਾਣੀ ਰੱਖਿਆ ਹੋਇਆ। ਥੋੜਾ ਜਿਹਾ ਆਪਾਂ ਨੇ ਇਹਦੇ ਵਿੱਚ ਨਮਕ ਪਾਉਣਾ, ਕਿਉਂਕਿ ਇਹਨਾਂ ਦੇ ਬੜੀਆਂ ਦੇ ਵਿੱਚ ਨਮਕ ਚਲੇ ਜਾਊਗਾ। ਇਹਨੂੰ ਇਹਦੇ ਵਿੱਚ ਪਾ ਕੇ ਆਪਾਂ ਨੇ ਉਬਾਲਣਾ ਥੋੜਾ ਜਿਹਾ, ਕਿਉਂਕਿ ਪਾਣੀ ਨਾਲ ਭਰ ਜਾਣਗੀਆਂ ਸਾਰੀਆਂ। ਪਾਣੀ ਨਾਲ ਭਰ ਕੇ ਸਪੰਜੀ ਪੋਲੀਆਂ ਹੋ ਜਾਣਗੀਆਂ। ਫਿਰ ਇਹਨਾਂ ਨੂੰ ਆਪਾਂ ਨੇ ਨਿਚੋੜ ਦੇਣਾ ਥੋੜਾ ਥੋੜਾ। ਬਾਹਰ ਨਿਕਲ ਲੈਣਾ। ਆ ਦੇਖ ਚੱਕ ਦੇ ਸ਼ਰਨ। ਲਓ ਜੀ, ਬੜੀਆਂ ਆਪਣੀਆਂ ਉਬਲ ਗਈਆਂ। ਹੁਣ ਆਪਾਂ ਨੇ ਇਹਨੂੰ ਛਾਣੀ ਦੇ ਵਿੱਚ ਕੱਢ ਲੈਣਾ, ਕਿਉਂਕਿ ਇਹਦਾ ਪਾਣੀ ਨਿਕਲ ਜੂਗਾ ਸਾਰਾ। ਮੈਂ ਤਾਂ ਛੇਤੀ ਬੜੀ ਉਬਲੀਆਂ ਨਾ। ਬੜੀ ਛੇਤੀ ਉਬਲਦੀਆਂ ਨੇ ਤਾਂ, ਕਿਉਂਕਿ ਸੋਇਆ ਤਾਂ ਹੁੰਦੀ ਹੈ। ਚੱਲ ਪੱਖਾ ਚਲਾ ਲਾ ਥੋੜੀ। ਮੰਮੀ ਦਾ ਚੈਨਲ ਆ ਹੁਣ। ਪਿੱਛੇ ਪਿੱਛੇ ਤੁਰਦੀ ਆ ਫੇਮ ਅੱਜ ਕੱਲ, ਆਉਂਦਾ ਆ ਤਾਰਾਂ ਵਿੱਚ ਨੇਮ ਅੱਜ ਕੱਲ ਪਿਕਾਚੂ। ਹਾਂਜੀ, ਉਹਨੇ ਬੜੀਆਂ ਦੇ ਵਿੱਚ ਪਾਣੀ ਆ ਥੋੜਾ ਥੋੜਾ। ਇਹਨਾਂ ਨੂੰ ਜ਼ਿਆਦਾ ਜ਼ੋਰ ਤੇ ਨਹੀਂ ਘੁੱਟਣਾ, ਟੁੱਟ ਜਾਣਗੀਆਂ। ਪੋਲਾ ਪੋਲਾ ਘੁੱਟ ਕੇ ਇਹਨਾਂ ਦਾ ਥੋੜਾ ਪਾਣੀ ਕੱਢ ਦੇਣਾ ਆਪਾਂ ਨੇ। ਜੀ ਹੁਣ ਆਪਾਂ ਨੇ ਇਹਦਾ ਪਾਣੀ ਨਿਚੋੜ ਲਿਆ। ਇਹਦੇ ਵਿੱਚ ਨਮਕ ਥੋੜਾ ਜਿਹਾ ਪਹਿਲਾਂ ਹੀ ਪਾਇਆ ਹੋਇਆ। ਨਮਕ ਆਪਾਂ ਘੱਟ ਪਾਵਾਂਗੇ, ਕਿਉਂਕਿ ਇਹਨੇ ਸੋਖ ਲਿਆ ਹੋਣਾ। ਦੇਗੀ ਮਿਰਚ ਪਾਵਾਂਗੇ ਥੋੜੀ ਜਿਹੀ। ਆਪਾਂ ਦੂਜੀ ਘਰ ਦੀ ਕੁੱਟੀ ਮਿਰਚ ਪਾਵਾਂਗੇ, ਕਿਉਂਕਿ ਇਹ ਘੱਟ ਤੇਜ਼ ਹੁੰਦੀ ਆ। ਇਹਦੇ ਵਿੱਚ ਦਹੀਂ ਪਾਵਾਂਗੇ। ਦਹੀਂ ਤਾਜ਼ਾ ਲੈਣਾ ਤੁਸੀਂ, ਪਾਣੀ ਕੱਢ ਦੇਣਾ ਇਹਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਜਿਹੜਾ ਇਹਨੂੰ ਸਾਰੇ ਨੂੰ ਲੱਗ ਜਾਵੇ। ਫਿਰ ਆਪਾਂ ਨੇ ਇਹਦੇ ਵਿੱਚ ਮੈਦਾ ਪਾਉਣਾ। ਹਲਦੀ ਵਗੈਰਾ ਕੁਛ ਨਹੀਂ ਪਾਉਣਾ ਹੈਗਾ। ਚੰਗੀ ਤਰ੍ਹਾਂ ਮਿਲਾ ਦਿਓ ਇਹਨੂੰ। ਜੀ ਮਸਾਲਾ ਲੱਗ ਗਿਆ ਇਹਨੂੰ। ਹਜੇ ਹੁਣ ਆਪਾਂ ਨੇ ਬੜੀਆਂ ਨੂੰ ਮਸਾਲਾ ਲਾਤਾ। ਇਹਦੇ ਵਿੱਚ ਆਪਾਂ ਨੇ ਲਾਲ ਮਿਰਚ ਪਾਈ ਆ ਤੇ ਮੈਦਾ ਪਾਇਆ, ਥੋੜਾ ਜਿਹਾ ਦਹੀਂ ਪਾਇਆ 2 ਚਮਚ। ਚੰਗੀ ਤਰ੍ਹਾਂ ਮਿਕਸ ਕਰ ਲਿਆ। ਥੋੜਾ ਜਿਹਾ ਪਾਇਆ ਸੀ ਨਮਕ। ਹੁਣ ਆਪਾਂ ਇਹਨੂੰ 5 ਮਿੰਟ ਲਈ ਰੈਸਟ ਤੇ ਰੱਖ ਦੇਣਾ, ਕਿਉਂਕਿ ਜਿਹੜਾ ਆਪਾਂ ਨੇ ਇਹਦੇ ਮਸਾਲਾ ਲਾਇਆ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਊਗਾ। ਉਨੀ ਦੇਰ ਨੂੰ ਆਪਾਂ ਪੈਨ ਦੇ ਵਿੱਚ ਤੇਲ ਪਾ ਕੇ ਗਰਮ ਕਰਦੇ ਹਾਂ। ਤਾਂ ਜੀ ਆਪਾਂ ਨੇ ਕੜਾਹੀ ਗੈਸ ਦੇ ਉੱਤੇ ਰੱਖ ਲਈ ਆ। ਹੁਣ ਇਹਦੇ ਵਿੱਚ ਰਿਫਾਈਨਡ ਪਾ ਲੈਣਾ ਆਪਾਂ ਨੇ। ਥੋੜਾ ਪਾਉਣਾ ਆਪਾਂ ਨੇ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਡੀਪ ਫਰਾਈ ਨਹੀਂ ਕਰਨੀਆਂ ਹੈਗੀਆਂ ਇਹ। ਫਿਰ ਇਹਨਾਂ ਦੇ ਵਿੱਚ ਤੇਲ ਜ਼ਿਆਦਾ ਵੜ ਜਾਂਦਾ। ਗੈਸ ਆਪਣਾ ਫੁੱਲ ਤੇ ਆ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ। ਹੁਣ ਆਪਾਂ ਨੇ ਇਹਦੇ ਵਿੱਚ ਇੱਕ ਇੱਕ ਕਰਕੇ ਸੁੱਟ ਦੇਣੀਆਂ ਨੇ। ਇੱਕ ਸਬਸਕ੍ਰਾਈਬਰ ਦਾ ਇੰਸਟਾਗ੍ਰਾਮ ਤੇ ਮੈਸੇਜ ਆਇਆ ਸੀਗਾ ਵੀ ਆਪਣੀ ਮੰਮੀ ਦਾ ਬਲੱਡ ਸ਼ੂਗਰ ਲੈਵਲ ਚੈੱਕ ਕਰਾ ਲਓ, ਕਿਉਂਕਿ ਹਰੇਕ ਚੀਜ਼ ਸਿੱਧਾ ਤੇਲ 'ਚ ਹੀ ਕੱਢ ਲੈਂਦੇ ਹੱਥ ਪਾ ਕੇ। ਮੰਮੀ ਨੇ ਬਚਪਨ ਤੋਂ 7ਵੀਂ 8ਵੀਂ 'ਚ ਪੜ੍ਹਦੀ ਚੁੱਲ੍ਹੇ ਦੇ ਕੰਮ ਕਰਦੀ ਆ। ਜਦੋਂ ਸਕੂਲ ਜਾਂਦੇ ਸੀ ਆਪਣੀ ਰੋਟੀ ਸਬਜ਼ੀ ਆਪ ਬਣਾ ਕੇ ਜਾਣ ਨਾਲ ਕੇ ਪੜ੍ਹਦੇ ਸੀ। ਹੱਥ ਇੰਨੇ ਜ਼ਿਆਦਾ ਪੱਕੇ ਹੋਏ ਨੇ, ਪਤਾ ਹੀ ਨਹੀਂ ਲੱਗਦਾ। ਸ਼ੂਗਰ ਲੈਵਲ ਠੀਕ ਹੈ ਤੁਹਾਡਾ? ਜਿਵੇਂ ਹਰ 6 ਮਹੀਨੇ ਬਾਅਦ ਮੈਂ ਮਿਲਟਰੀ ਹਸਪੀਟਲ ਚੈੱਕ ਕਰਾ ਕੇ ਆਉਂਦੀ। ਲੱਖੋਂ ਦਾ ਰੰਗ ਤੇ ਲਓ ਜੀ, ਬੜੀਆਂ ਆਪਣੀਆਂ ਹੋ ਗਈਆਂ ਫਰਾਈ। ਇੱਕ ਪੂਰ ਕੱਢ ਲਿਆ ਆਪਾਂ, ਦੂਜਾ ਬੈਚ ਪਾ ਰਹੇ ਹਾਂ ਵਿੱਚ। ਥੋੜਾ ਜਿਹਾ ਧਿਆਨ ਨਾਲ ਬਣਾਇਓ, ਆਹ ਬੜੇ ਬੁਲਬੁਲੇ ਜਿਹੇ ਛੱਡਦੀਆਂ ਨੇ। ਇਹਦੇ ਕਰਕੇ ਪਾਣੀ ਹੁੰਦਾ ਨਾ ਵਿੱਚ ਤੇ ਦਹੀਂ ਹੁੰਦਾ। ਜਿਹੜਾ ਮੇਰੇ ਵਰਗਾ ਨਵਾਂ ਕੋਕਾ। ਆ ਲਓ ਜੀ, ਬੜੀਆਂ ਦਾ ਦੂਜਾ ਪੂਰ ਵੀ ਆਪਣਾ ਪੱਕ ਚੁੱਕਿਆ। ਕੜਾਹੀ ਵਿੱਚ ਆਪਾਂ ਨੇ ਤੇਲ ਪਾ ਲਿਆ। ਤੇਲ ਗਰਮ ਹੋ ਚੁੱਕਿਆ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਿਆਜ਼ ਪਾਵਾਂਗੇ। ਇਹ ਆਪਾਂ ਨਾ ਬੜੀਆਂ ਲਈ ਮਸਾਲਾ ਤਿਆਰ ਕਰ ਰਹੇ ਹਾਂ, ਜਿਵੇਂ ਮਨਚੂਰੀਅਨ ਵੀ ਕਰਦੇ ਹਾਂ।
ਇਹਦੇ ਪਿਆਜ਼ ਇਹ ਸਟਾਈਲ ਨਾਲ ਕੱਟਣੇ ਆ। ਇਹ ਬਸ 4 ਪੀਸ ਕਰਨੇ ਨੇ ਇੱਕ ਪਿਆਜ਼ ਦੇ। ਆ ਕੱਲੀ ਕੱਲੀ ਉਹਨਾਂ ਦੀ ਲੇਅਰ ਲਾ ਦੇਣੀ, ਬਰੀਕ ਨਹੀਂ ਕੱਟਣੇ ਜ਼ਿਆਦਾ। ਇਹਨਾਂ ਨੂੰ ਜ਼ਿਆਦਾ ਭੁੰਨਣਾ ਨਹੀਂ, ਜਦੋਂ ਥੋੜਾ ਜਿਹਾ ਕਲਰ ਚੇਂਜ ਕਰਦੇ ਨੇ ਬਸ ਉਦੋਂ ਆਪਾਂ ਨੇ ਸਬਜ਼ੀਆਂ ਪਾ ਲੈਣੀਆਂ। ਜਿਹੜੇ ਵਿਚਲੇ ਰਹਿ ਗਏ ਪਿਆਜ਼ ਦੇ ਉਹ ਵਿਚਲੇ ਮੈਂ ਉਹ ਬਰੀਕ ਕੱਟ ਕੇ ਰੱਖ ਲਈ, ਦਾਲ ਸਬਜ਼ੀ ਬਣਾ ਲਾਂਗੇ ਕੋਈ ਇਹਨਾਂ ਨੂੰ। ਆ ਥੋੜੀ ਜਿਹੀ ਆਪਾਂ ਨੇ ਹਰੀ ਮਿਰਚ ਕੱਟ ਕੇ ਰੱਖੀ ਹੋਈ ਆ, ਇਹ ਪਾ ਦੇਣੀ ਆ ਵਿੱਚ। ਨਾਲ ਹੀ ਆਪਾਂ ਨੇ ਸ਼ਿਮਲਾ ਮਿਰਚ ਕੱਟ ਕੇ ਰੱਖੀ ਆ, ਇਹ ਵੀ ਤੁਸੀਂ ਮੋਟੀ ਮੋਟੀ ਕੱਟਣੀ ਹੈ, ਜ਼ਿਆਦਾ ਬਰੀਕ ਨਹੀਂ ਕੱਟਣੀ ਹੈਗੀ। ਇਹ ਪਾ ਲੈਣੀ ਆ। ਨਾਲ ਹੀ ਆਪਾਂ ਨੇ 2 ਟਮਾਟਰ ਕੱਟ ਕੇ ਰੱਖੇ ਹੋਏ ਨੇ ਲੰਬੇ ਲੰਬੇ, ਇਹਨਾਂ ਨੂੰ ਇਹਦੇ ਵਿੱਚ ਹੀ ਪਾ ਦੇਣਾ। ਹੁਣ ਆਪਾਂ ਨੇ ਇਹਦੇ ਵਿੱਚ ਮਸਾਲੇ ਐਡ ਕਰਨੇ ਨੇ। ਨਮਕ ਪਾਉਣਾ, ਥੋੜਾ ਗਰਮ ਮਸਾਲਾ, ਹਲਦੀ, थोड़ी देगी मिर्च पावांगे क्योंकि ना कलर बहुत बढ़िया आना। ये सारे मसाले मिक्स करके इनू 2 मिनट ਲਈ सिम ਤੇ ਢੱਕ ਕੇ ਰੱਖ ਦੇਣਾ ਆਪਾਂ ਨੇ, ਜਦੋਂ ਤੱਕ ਇਹ ਸਬਜ਼ੀਆਂ ਥੋੜੀਆਂ ਜਿਹੀਆਂ ਬਣ ਜਾਣਗੀਆਂ। ਆ ਇਹਨਾਂ ਨੂੰ ਕਵਰ ਕਰਕੇ ਰੱਖ ਦਈਏ ਤੇ ਗੈਸ ਨੂੰ ਕਰ ਦਈਏ ਸਲੋ ਤੇ। ਹਾਂਜੀ, ਸ਼ਿਮਲਾ ਮਿਰਚ, ਟਮਾਟਰ, ਪਿਆਜ਼ ਸਾਡੇ ਤਿਆਰ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਥੋੜੀ ਜਿਹੀ ਸੋਇਆ ਸੌਸ ਪਾਵਾਂਗੇ। ਗੈਸ ਨੂੰ ਤੇਜ਼ ਹੀ ਰੱਖਣਾ। ਨਾਲੇ ਟਮਾਟੋ ਸੌਸ ਪਾ ਦਾਂਗੇ, ਕਚੱਪ। ਹੁਣ ਇਹ ਆਪਣੀ ਹੋ ਗਈ ਬਿਲਕੁਲ ਤਿਆਰ। ਹੁਣ ਇਹਦੇ ਵਿੱਚ ਜਿਹੜੀਆਂ ਆਪਾਂ ਨੇ ਸੋਇਆ ਦੀਆਂ ਬੜੀਆਂ ਕਰਕੇ ਰੱਖੀਆਂ ਸੀ ਉਹ ਐਡ ਕਰ ਦਿਓ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿਓ। ਕਿੰਨੀਆਂ ਸੋਹਣੀਆਂ ਲੱਗ ਰਹੀਆਂ ਦੇਖਣ ਨੂੰ, ਬਾਕੀ ਖਾ ਕੇ ਪਤਾ ਲੱਗੂ। ਗਰੀਸੀ ਗਰੀਸੀ ਜਿਹੀਆਂ। ਲਓ ਜੀ, ਸੋਇਆ ਚਿੱਲੀ ਆਪਣੀ ਤਿਆਰ ਆ ਤੇ ਹੁਣ ਆਪਾਂ ਗੈਸ ਕਰ ਦਈਏ ਬੰਦ। ਲੈ ਵੀ ਮੇਰੀ ਹੋ ਗਈ ਤਿਆਰ। ਕਰੀਏ ਫਿਰ ਪਲੇਟਾਂ ਤਿਆਰ ਸ਼ਿਆਰ। ਸ਼ਿਮਲਾ ਮਿਰਚ ਸ਼ਿਰਚ ਐਂ ਬੋਲਣ ਦਾ ਆਡੀ ਨਹੀਂ ਯਾਰ, ਕੁਛ ਨਾ ਕੁਛ ਕਹਿ ਕੇ ਕੜਾਹੀ ਚੜਾਹੀ ਬਾਹਲੇ ਬੋਲਦਾ ਹੁੰਦਾ। ਵਧੀਆ ਲੱਗਦਾ। ਕੁੱਤੇ ਵੀ ਕੁਝ ਕਹਿਣਾ ਫਿਰਦਾ ਸੀ ਕੱਲ। ਉਹੀ ਯਾਦ ਮੈਨੂੰ ਆਇਆ ਪਿੰਡ ਵਾਲੇ ਵਲੌਗ ਵਾਲੀ ਵੀਡੀਓ 'ਚ। ਤੁਸੀਂ ਕਮੈਂਟਾਂ 'ਚ ਲਿਖਣਾ ਵੀ ਰਾਜਦੀਪ ਉਹਨਾਂ ਨੇ ਕਿਉਂ ਨਹੀਂ ਖਾਧੀ, ਇਸ ਲਈ ਆਪਾਂ ਉਹਨਾਂ ਦੀ ਵੀ ਵੀਡੀਓ ਬਣਾ ਰਹੇ ਆ। ਅੱਗੇ ਪਿੱਛੇ ਆ ਕੇ ਖਾ ਜਾਂਦੇ ਆ, ਹੁਣੇ ਉੱਪਰ ਹੁੰਦੇ ਆ। ਕਿਵੇਂ ਆ ਰਾਜਦੀਪ? ਕਾਹਦਾ ਟੇਸਟ ਆਉਂਦਾ, ਨੂਣ ਦਾ ਕਿ ਮਿਰਚ ਦਾ ਜ਼ਿਆਦਾ? ਨੂਣ ਦਾ। ਕਿਵੇਂ ਲੱਗੀ ਮੋਟੇ? ਚੱਕਲੀ ਸੋਇਆ ਚਿੱਲੀ ਕਿਵੇਂ ਲੱਗਾ? ਮੈਨੂੰ ਬਹੁਤ ਹੀ ਵਧੀਆ ਸਵਾਦ ਲੱਗੀਆਂ ਨੇ। ਇਹ ਅਸੀਂ ਰਾਮਗੜ੍ਹ ਰਾਂਝੀ ਖਾਂਦਾ ਹੁੰਦਾ ਸੀਗਾ ਜਦੋਂ ਮੈਂ ਹੌਲਦਾਰ ਸੀਗਾ। ਮੇਰੀ ਗੁਲਫ ਗਰਾਊਂਡ 'ਤੇ ਡਿਊਟੀ ਲੱਗੀ ਸੀ। ਗਰਾਊਂਡ ਦੀ ਮੇਨਟੇਨੈਂਸ ਕਰਾਉਣ ਨੂੰ 6 ਮਹੀਨੇ ਵਾਸਤੇ। ਅਸੀਂ ਸ਼ਾਮ ਦੇ ਟਾਈਮ ਫੌਜ ਦੀ ਰੋਟੀ ਨਹੀਂ ਖਾਣੀ, ਬਾਹਰੋਂ ਸੜਕ ਤੋਂ ਗੇਟ ਦੇ ਮੂਹਰੇ ਇਹੀ ਖਾ ਕੇ ਆਉਂਦੇ ਹੁੰਦੇ ਸੀ। ਜਿਹੜੀ ਜੇ ਗੋਲਫ ਦੀਆਂ ਬੋਲਾਂ ਭੇਜ ਦਿੰਦੇ ਤੁਸੀਂ ਉੱਥੇ? ਹਾਂ, ਜਿਹੜੀਆਂ ਛੋਟੀਆਂ ਛੋਟੀਆਂ ਚਿੱਟੀਆਂ ਜਿਹੜੀਆਂ ਬੋਲਾਂ ਨਹੀਂ ਦੇਖਿਆ ਨਾ। ਹਾਂਜੀ ਹਾਂਜੀ। ਹਾਂ, ਹੁਣ ਵੀ ਪਈਆਂ ਹੋਣਗੀਆਂ। ਉਹ ਮੈਂ ਲੁਕੋ ਕੇ ਰੱਖ ਦਿੰਦਾ, ਲੈ ਤਾਂ ਆਉਂਦਾ ਸੀਗਾ ਵੀ ਤੁਸੀਂ ਮਾਰੇ ਵੀ ਹੁੰਦੇ ਗੋਲਫ ਵਾਲੇ ਨਾ। ਹਾਂ, ਇੱਕ ਵਾਰੀ ਹਿੱਟ ਮਾਰ ਕੇ ਨਹੀਂ ਚੱਕਦੇ ਨਹੀਂ ਨਾ। ਹਾਂ, ਚੱਕਦੇ ਨਹੀਂ। ਬਸ ਇੱਕ ਵਾਰੀ ਮਾਰਦੇ ਆ ਭੁਲਾ ਕੇ, ਫਿਰ ਚੱਕਦੇ ਨਹੀਂ। ਮੈਨੂੰ ਵੀ ਇਹ ਬਹੁਤ ਜ਼ਿਆਦਾ ਸਵਾਦ ਲੱਗੀ। ਬੜੀ ਸਿੰਪਲ ਜਿਹੀ। ਤੇ ਆਪਾਂ ਹਾਲੇ ਤੱਕ ਸਾਂਭ ਕੇ ਰੱਖੀਆਂ ਹੋਈਆਂ ਨੇ। ਉਹ ਪਤਾ ਮੈਂ ਕਿਉਂ ਰੱਖੀਆਂ ਨੇ? ਕਿਉਂ ਜੀ? ਮੈਂ ਵੀ ਮੇਰੇ ਪੋਤੇ ਹੋਣਗੇ, ਉਹਨਾਂ ਨਾਲ ਖੇਲਿਆ ਕਰੂ ਮੈਂ। ਸੈਵਿਜ ਚੈਲੰਜ ਐਕਸੈਪਟਡ। ਇਹ ਮਤਲਬ ਆਈ ਵੀ ਨਹੀਂ ਵੀ ਸੁਪਰ ਟੇਸਟੀ ਨੇ ਜਿਵੇਂ ਹੁੰਦੀ ਹੈ ਟਿੱਕੀ, ਪਰ ਜਿੰਨੀ ਕਿ ਸੋਇਆ ਵਾਲੀ ਚੀਜ਼ ਟੇਸਟੀ ਬਣ ਸਕਦੀ ਉਨੀ ਕਿ ਟੇਸਟੀ ਹੈਗੀਆਂ ਨੇ। ਬਸ ਸਵਾਦ ਨੇ, ਕੁਛ ਬਾਹਲੇ ਇੰਗਰੀਡੀਅੰਟਸ ਵੀ ਨਹੀਂ ਹੈਗੇ ਇਹਦੇ ਵਿੱਚ। ਸੋਇਆ, ਸ਼ਿਮਲਾ ਮਿਰਚ, ਪਿਆਜ਼, ਲੂਣ ਮਿਰਚ, ਇਹਨਾਂ ਦਾ ਟੇਸਟ ਆਉਂਦਾ ਵਾ। ਓਵਰਆਲ ਵਧੀਆ ਨੇ। ਨਾਲ ਤੁਸੀਂ ਕੋਈ ਵੀ ਕੋਲਡ ਡਰਿੰਕ ਪੀਓ, ਅਸੀਂ ਲਿਆ ਵਾ ਬਹੁਤ ਟੇਸਟੀ ਹੈ, ਰਚਨਾ। ਬਹੁਤ ਜ਼ਿਆਦਾ ਟੇਸਟੀ ਹੈ। ਐਜ਼ ਅ ਸਨੈਕ ਠੀਕ ਆ, ਐਜ਼ ਅ ਸਨੈਕ ਠੀਕ ਆ, ਨਾਟ ਅ ਮੀਲ। ਵਧੀਆ ਨੇ ਵੀ, ਬਹੁਤ ਸਵਾਦ ਨੇ। ਜਿੰਨੀ ਵੀ ਚੀਜ਼ ਬਣਾਈ ਹੈ ਵਧੀਆ ਲੱਗ ਰਹੀ ਹੈ। ਸ਼ਿਮਲਾ ਮਿਰਚ, ਬੜੀਆਂ, ਪਿਆਜ਼, ਕੱਲੀ ਕੱਲੀ ਚੀਜ਼ ਦਾ ਟੇਸਟ ਆ ਰਿਹਾ। ਮੈਨੂੰ ਤਾਂ ਬਹੁਤ ਸਵਾਦ ਲੱਗਦਾ। ਸੌਖੀਆਂ ਬਣ ਜਾਂਦੀਆਂ ਨਾਲੇ।
ਜਮੇ ਸੌਖੇ ਜਮੇ ਆਸਾਨ। ਸ਼ਰਨ ਵੀ ਬਣਾ ਲਓ ਇਹ ਤਾਂ। ਨਹੀਂ ਮੈਨੂੰ ਆਉਂਦਾ ਮਨਚੂਰੀਅਨ ਵਾਂਗੂ ਇਹ ਬਣਾਇਆ ਸਾਰਾ ਮੈਂ, ਪਰ ਇਹ ਕਦੇ ਪਹਿਲਾਂ ਖਾਧਾ ਨਹੀਂ ਸੀਗਾ ਸੋਇਆ ਚਿੱਲੀ, ਪਰ ਮੈਂ ਪਹਿਲੀ ਵਾਰ ਖਾਧਾ, ਬਹੁਤ ਜ਼ਿਆਦਾ ਟੇਸਟੀ ਲੱਗਿਆ ਮੈਨੂੰ। ਸੋ ਓਵਰਆਲ ਪੂਰਾ ਐਨ ਸਵਾਦ ਹੀ ਆ, ਜਮਾ ਸੌਖੀ ਰੈਸਪੀ ਆ, ਤੁਸੀਂ ਟਰਾਈ ਕਰੋ। ਜੇ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ ਇਹਨੂੰ ਲਾਈਕ ਕਮੈਂਟ ਕਰੋ, ਸ਼ੇਅਰ ਕਰ ਦਿਓ ਆਪਣੇ ਰਿਸ਼ਤੇਦਾਰਾਂ ਦੇ ਨਾਲ। ਥੈਂਕ ਯੂ ਸੋ ਮਚ ਫॉर ਵਾਚਿੰਗ। ਮੰਮੀ ਦੇ ਆਲਮੋਸਟ ਪਤਾ ਨਹੀਂ ਜਦੋਂ ਤੁਸੀਂ ਆਹ ਵੀਡੀਓ ਦੇਖਣੀ ਆ ਸ਼ਾਇਦ ਲੱਖ ਸਬਸਕ੍ਰਾਈਬਰ ਹੋ ਹੀ ਜਾਣ, ਨਹੀਂ ਲੱਖ ਹੋਣੇ ਵਾਲੇ ਹੋਣਗੇ। ਥੈਂਕ ਯੂ ਸੋ ਮਚ ਫॉर ਸਬਸਕ੍ਰਾਈਬਿੰਗ ਮਾਈ ਮਮਸ ਚੈਨਲ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਲਵ ਯੂ, ਬਾਏ, ਟੇਕ ਕੇਅਰ। ਉਹ ਬੈੱਡ ਤੇ ਸਿਰ ਤੇ ਫਸ ਗਿਆ, ਵੀਡੀਓ 'ਚ ਆ ਗਿਆ, ਵੀਡੀਓ 'ਚ ਚਾਦਰ ਲਵੇੜਦੀ ਚਾਦਰ ਦੱਸਦਾ ਮੰਮੀ ਨੂੰ।